ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹਰਮਿੰਦਰ ਸੂਰੀ ਐਕਸ ਡਰਾਈਵਿੰਗ ਇੰਸਟ੍ਰਕਟਰ ਤੇ ਅੱਜ ਮੈਂ ਤੁਹਾਨੂੰ ਪਾਰਕਿੰਗ ਦੇ ਰਿਲੇਟਡ ਇੱਕ ਟਿਪ ਦਵਾਂਗਾ। ਦੋਸਤੋ, ਅਕਸਰ ਨਿਊ ਡਰਾਈਵਰਸ ਤੇ ਕਈ ਐਕਸਪੀਰੀਅੰਸ ਡਰਾਈਵਰਸ ਨੂੰ ਵੀ ਡਾਊਟ ਰਹਿੰਦਾ ਹੈ ਕਿ ਆਪਾਂ ਪੂਰੀ ਤਰ੍ਹਾਂ ਪਾਰਕਿੰਗ ਸਪॉट ਦੇ ਅੰਦਰ ਆ ਚੁੱਕੇ ਹਾਂ ਜਾਂ ਨਹੀਂ ਆਏ। ਤੇ ਇਹ ਜਾਣਨ ਵਾਸਤੇ ਕਿ ਆਪਾਂ ਸਪॉट ਦੇ ਅੰਦਰ ਆ ਚੁੱਕੇ ਹਾਂ ਜਾਂ ਨਹੀਂ, ਇਹਦੇ 3 ਤਰੀਕੇ ਨੇ ਜਿਨ੍ਹਾਂ ਦੇ ਬਾਰੇ ਮੈਂ ਅੱਜ ਤੁਹਾਨੂੰ ਦੱਸਾਂਗਾ। ਤੇ ਪਹਿਲਾ ਤਰੀਕਾ ਹੈ, ਜਿਹੜਾ ਸਭ ਤੋਂ ਪਹਿਲੇ ਤਰੀਕਾ ਮੈਂ ਜਿਹੜਾ ਫੋਲੋ ਕਰਨਾ ਉਹ ਹੈ ਕਿ ਮੈਂ ਬਲਾਈਂਡ ਸਪॉट ਮਿਰਰਸ ਦੇ ਵਿੱਚ ਚੈੱਕ ਕਰਨਾ। ਜੇ ਤੁਸੀਂ ਬਲਾਈਂਡ ਸਪॉट ਮਿਰਰਸ ਹਾਲੇ ਤੱਕ ਦੋਸਤੋ ਨਹੀਂ ਲਗਾਏ ਤੇ ਪਲੀਜ਼ ਲਗਾ ਲਓ, ਕਿਉਂਕਿ ਇਹ ਬਹੁਤ ਹੀ ਯੂਜ਼ਫੁਲ ਨੇ। ਅਗਰ ਤੁਹਾਡਾ ਰੀਅਰ ਵਿਊ ਕੈਮਰਾ ਨਹੀਂ ਹੈਗਾ ਤੁਹਾਡੇ ਕੋਲ ਤੇ ਬਲਾਈਂਡ ਸਪॉट ਮਿਰਰ ਵਿਲ ਬੀ ਅ ਬਲੈਸਿੰਗ ਫॉर ਯੂ। ਤੇ ਪਲੀਜ਼ ਮਿਰਰਸ ਬਾਏ ਕਰੋ ਤੇ ਲਗਾਓ ਤੁਸੀਂ। ਅਗਰ ਤੁਹਾਨੂੰ ਨਹੀਂ ਪਤਾ ਕਿੱਥੋਂ ਬਾਏ ਕਰਨੇ ਆ ਤੇ ਥੱਲੇ ਡਿਸਕ੍ਰਿਪਸ਼ਨ ਬਾਕਸ 'ਚ ਮੈਂ ਲਿੰਕ ਮੈਂਸ਼ਨ ਕੀਤਾ ਹੋਇਆ, ਤੁਸੀਂ ਉੱਥੋਂ ਐਮਾਜ਼ੋਨ ਤੋਂ ਜਾ ਕੇ ਬਾਏ ਕਰ ਸਕਦੇ ਹੋ। ਅਤੇ ਬਲਾਈਂਡ ਸਪॉट ਮਿਰਰਸ ਵਿੱਚ ਆਪਾਂ ਇਹ ਦੇਖਣਾ ਹੈ ਕਿ ਵੀ ਸਾਡਾ ਜਿਹੜਾ ਪਿਛਲਾ ਟਾਇਰ ਹੈ ਉਹ ਪਟਰੀ ਤੋਂ ਕਿੰਨੀ ਦੂਰ ਹੈ। ਜੇ ਤੁਸੀਂ ਰਿਵਰਸ ਕਰਦੇ ਕਰਦੇ ਦੇਖ ਸਕਦੇ ਹੋ ਕਿ ਤੁਹਾਡਾ ਟਾਇਰ ਜਿਹੜਾ ਹੈ ਪਟਰੀ ਦੇ ਕੋਲ ਜਾ ਰਿਹਾ, ਅਤੇ ਪਟਰੀ ਤੋਂ ਥੋੜ੍ਹੀ ਦੂਰ ਰੱਖ ਕੇ ਤੁਸੀਂ ਗੱਡੀ ਨੂੰ ਰੋਕ ਦੇਣਾ। ਦੈਟ ਵਿਲ ਬੀ ਅ ਸੇਫ ਵੇ ਟੂ ਪਾਰਕ। ਅਤੇ ਦੈਟ ਇਜ਼ ਵਨ ਥਿੰਗ। ਕਈ ਵਾਰੀ ਪਟਰੀ ਨਹੀਂ ਹੁੰਦੀ, ਤੁਸੀਂ ਵੱਡੇ ਪਾਰਕਿੰਗ ਲੋਟ 'ਚ ਜਾਂਦੇ ਹੋ, ਵਾਲਮਾਰਟ ਵਗੈਰਾ 'ਚ ਜਾਂ ਹੋਮ ਡੀਪੋ ਵਗੈਰਾ ਜਾਂਦੇ ਹੋ ਤੁਸੀਂ, ਅਤੇ ਉੱਥੇ ਤੁਹਾਨੂੰ ਲਾਈਨ ਦੇਖੇਗੀ, ਹੈ ਨਾ, ਅਤੇ ਇੱਕ ਦੇ ਪਿੱਛੇ ਇੱਕ ਪਾਰਕਿੰਗ ਸਪॉट ਹੁੰਦਾ ਹੈ, ਅਤੇ ਤੁਸੀਂ ਲਾਈਨ ਨੂੰ ਪਟਰੀ ਸਮਝ ਕੇ, ਹੈ ਨਾ, ਅਤੇ ਟਾਇਰਸ ਨੂੰ ਥੋੜ੍ਹਾ ਜਿਹਾ ਲਾਈਨ ਤੋਂ ਪਹਿਲੇ ਤੁਸੀਂ ਰੋਕ ਦੇਣਾ। ਅਤੇ ਇਹ ਕਰਨ ਨਾਲ ਤੁਸੀਂ ਪੂਰੀ ਤਰ੍ਹਾਂ ਸਪॉट ਦੇ ਅੰਦਰ ਵੀ ਰਹੋਗੇ, ਅਤੇ ਪਿੱਛੇ ਅਗਰ ਕੋਈ ਗੱਡੀ ਖੜੀ ਹੈ ਉਹਨੂੰ ਵੀ ਉਹ ਤੋਂ ਵੀ ਤੁਸੀਂ ਥੋੜ੍ਹੀ ਜਿਹੀ ਦੂਰ ਹੀ ਰਹੋਗੇ। ਸੋ ਦੈਟ ਇਜ਼ ਨੰਬਰ 1। ਨੰਬਰ 2 ਹੈ ਆਪਣਾ ਸ਼ੋਲਡਰ ਅਲਾਈਨ ਕਰਨਾ। ਦੋਸਤੋ, ਜਦੋਂ ਤੁਸੀਂ ਬਾਹਰ ਦੇਖਦੇ ਹੋ ਤੁਹਾਨੂੰ ਲਾਈਨਸ ਨਜ਼ਰ ਆਉਣੀਆਂ, ਅਤੇ ਲਾਈਨਸ ਜਿਹੜੀ ਲਾਈਨ ਤੁਹਾਨੂੰ ਨਜ਼ਰ ਆ ਰਹੀ ਹੈ ਉਹਦੇ ਮਿਡਲ ਦੇ ਵਿੱਚ ਤੁਹਾਡਾ ਸ਼ੋਲਡਰ ਅਲਾਈਨ ਹੋਣਾ ਚਾਹੀਦਾ, ਅਤੇ ਦੈਟ ਇਜ਼ ਦ ਵੇ, ਹੈ ਨਾ। ਹੁਣ ਡਿਪੈਂਡਿੰਗ ਔਨ ਹਾਊ ਯੂ ਆਰ ਸਿਟਿੰਗ, ਕਿ ਅਗਰ ਤੁਸੀਂ ਅੱਗੇ ਪਿੱਛੇ ਥੋੜ੍ਹਾ ਬੈਠੇ ਹੋ, ਕਈ ਲੋਕਾਂ ਨੂੰ ਆਦਤ ਹੁੰਦੀ ਹੈ ਪਿੱਛੇ ਹੋ ਕੇ ਬਹਿੰਦੇ ਨੇ, ਰਾਈਟ, ਬਿਕਾਜ਼ ਦੇ ਆਰ ਟਾਲ, ਅਤੇ ਉਹਨਾਂ ਦਾ ਸ਼ੋਲਡਰ ਜਿਹੜਾ ਥੋੜ੍ਹਾ ਮਿਡਲ ਤੋਂ ਪਿੱਛੇ ਚਲਾ ਜਾਏਗਾ। ਅਤੇ ਇਹ ਤੁਸੀਂ ਥੋੜ੍ਹਾ ਫਿਗਰ ਕਰਨਾ ਹੈ ਕਿ ਵੀ ਤੁਹਾਡੇ ਵਾਸਤੇ ਕਿਹੜਾ ਤਰੀਕਾ ਠੀਕ ਰਹਿੰਦਾ ਹੈ, ਮਿਡਲ ਠੀਕ ਰਹੇਗਾ ਜਾਂ ਮਿਡਲ ਤੋਂ ਥੋੜ੍ਹਾ ਪਿੱਛੇ ਜਾਂ ਥੋੜ੍ਹਾ ਅੱਗੇ, ਹੈ ਨਾ। ਇਹ ਤੁਸੀਂ ਇੱਕ ਵਾਰੀ ਫਾਈਂਡ ਆਊਟ ਕਰ ਲਿੱਤਾ ਕਿ ਵੀ ਕਿੱਥੇ ਤੁਹਾਡੇ ਅਲਾਈਨਮੈਂਟ ਠੀਕ ਰਹਿੰਦੀ ਹੈ, ਦੈਨ ਯੂ ਵਿਲ ਨੋ ਫੋਰ ਐਵਰ ਕਿ ਹਾਂਜੀ ਇਹ ਤਰੀਕਾ ਆਪਾਂ ਯੂਜ਼ ਕਰ ਸਕਦੇ ਹਾਂ। ਅਤੇ ਤੀਜਾ ਤਰੀਕਾ ਹੈ ਆਪਣਾ ਡੋਰ ਹੈਂਡਲ ਜਿਹੜਾ ਹੈ, ਆਪਣੇ ਜਿਹੜਾ ਪੈਸੇਂਜਰ ਸਾਈਡ ਦਾ ਡੋਰ ਹੈ, ਤੁਸੀਂ ਉਹਨੂੰ ਜਾਂ ਆਪਣੇ ਸਾਈਡ ਦਾ ਡੋਰ ਜਿਹੜਾ ਹੈ ਤੁਸੀਂ ਉਹਦੇ ਡੋਰ ਹੈਂਡਲ ਨੂੰ ਤੁਸੀਂ ਨਾਲ ਖੜੀ ਗੱਡੀ ਜਿਹੜੀ ਹੈ ਉਹਦੇ ਡੋਰ ਹੈਂਡਲ ਦੇ ਨਾਲ ਤੁਸੀਂ ਅਲਾਈਨ ਕਰਨਾ ਹੈ ਉਹਨੂੰ। ਅਤੇ ਜੇ ਤੁਹਾਡਾ ਡੋਰ ਹੈਂਡਲ ਅਲਾਈਨ ਹੋ ਗਿਆ ਅਤੇ ਦੈਟ ਮੀਨਸ ਕਿ ਯੂ ਆਰ ਇਨ ਦ ਸਪॉट। ਬਟ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਨਾਲ ਜਿਹੜੀ ਗੱਡੀ ਖੜੀ ਹੈ ਉਹ ਵੀ ਪੂਰੀ ਤਰ੍ਹਾਂ ਸਪॉट 'ਚ ਅੰਦਰ ਹੋਵੇ। ਅਗਰ ਉਹ ਥੋੜ੍ਹੀ ਜਿਹੀ ਬਾਹਰ ਨੂੰ ਹੈ ਅਤੇ ਇਟਸ ਲਾਈਕਲੀ ਕਿ ਤੁਹਾਡੀ ਗੱਡੀ ਵੀ, ਅਗਰ ਤੁਸੀਂ ਉਹਦੇ ਨਾਲ ਅਲਾਈਨ ਕਰਦੇ ਹੋ ਤਾਂ ਤੁਹਾਡੀ ਗੱਡੀ ਵੀ ਥੋੜ੍ਹਾ ਬਾਹਰ ਸਟਿਕ ਕਰੇਗੀ। ਅਤੇ ਇਹ ਤਰੀਕੇ ਤੁਸੀਂ ਫੋਲੋ ਕਰਨੇ ਹੈ ਨਾ। ਹੁਣ ਡਿਪੈਂਡ ਕਰਦਾ ਕਦੀ ਕਦੀ ਗੱਡੀ ਕੀ ਹੁੰਦੀ ਹੈ ਕਿ ਤੁਹਾਡੀ ਗੱਡੀ ਅਤੇ ਨਾਲ ਖੜੀ ਗੱਡੀ ਦੋਨੋਂ ਆਪੋਜ਼ਿਟ ਡਾਇਰੈਕਸ਼ਨ 'ਚ ਫੇਸ ਕਰ ਰਹੇ, ਅਤੇ ਉਸ ਕੇਸ 'ਚ ਤੁਸੀਂ ਆਪਣਾ ਇਨਸਾਈਡ ਡੋਰ ਹੈਂਡਲ ਜਿਹੜਾ ਹੈ ਉਹ ਤੁਸੀਂ ਨਾਲ ਖੜੀ ਗੱਡੀ ਦੇ ਹੈਂਡਲ ਦੇ ਨਾਲ ਤੁਸੀਂ ਅਲਾਈਨ ਕਰਨਾ ਹੈ। ਸੋ ਦੀਜ਼ ਆਰ ਦ ਵੇਜ਼। ਮਤਲਬ ਇਹ 3 ਤਰੀਕੇ ਬਹੁਤ ਹੀ ਕੰਮ ਆਉਂਦੇ ਨੇ। ਮੈਂ ਤਿੰਨਾਂ ਵਿੱਚੋਂ ਮੋਸਟਲੀ ਮੈਂ ਬਲਾਈਂਡ ਸਪॉट ਮਿਰਰ ਵਾਲਾ ਯੂਜ਼ ਕਰਨਾ ਮੈਥਡ, ਅਦਰਵਾਈਜ਼ ਮੈਂ ਡੋਰ ਹੈਂਡਲ ਟੂ ਡੋਰ ਹੈਂਡਲ ਵੀ ਕਈ ਵਾਰੀ ਯੂਜ਼ ਕਰਨਾ। ਤੁਸੀਂ ਮੈਨੂੰ ਦੱਸੋ, ਤੁਸੀਂ ਇੱਕ ਵਾਰੀ ਟਰਾਈ ਕਰੋ ਅਤੇ ਦੱਸੋ ਮੈਨੂੰ ਕਿ ਤੁਹਾਨੂੰ ਕਿਹੜਾ ਤਰੀਕਾ ਅੱਛਾ ਲੱਗਾ ਹੈ। ਵਿਚ ਵਨ ਆਰ ਯੂ ਗੋਇੰਗ ਟੂ ਯੂਜ਼ ਇਨ ਫਿਊਚਰ, ਐਂਡ ਲੈਟਸ ਹੈਵ ਅ ਕਨਵਰਸੇਸ਼ਨ ਔਨ ਦਿਸ ਵੀਡੀਓ। ਅਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਫਿਰ ਮਿਲਾਂਗਾ ਇੱਕ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।